ਹਾਂਜੀ, ਕੀ ਹਾਲ ਨੇ ਸਾਰਿਆਂ ਦੇ। ਆਪਾਂ ਨਵਾਂ ਏਸੀ ਪੋਲਟਰੀ ਫਾਰਮ ਪਾਉਣ ਲੱਗੇ ਆਂਗੇ। ਕੰਮ ਦੇਖ ਲਓ, ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ। ਇਹਦੇ ਵਿਚਕਾਰ 3 ਪਿੱਲਰਾਂ ਦੀ ਲਾਈਨ ਆਉਣਗੀਆਂ। ਦੋ ਦਾ ਨੀਂਹ ਪੱਥਰ ਰੱਖਿਆ ਜਾ ਚੁੱਕਾ, ਤੀਜੀ ਰੱਖਣੀ ਆਪਣੇ ਲੈਫਟ ਸਾਈਡ ਦੇ ਉੱਪਰ। ਆ ਜਗ੍ਹਾ ਦੇ ਉੱਪਰ ਦੀਵਾਰ ਆਉਣੀ ਹੈ ਜੀ। ਤੇ ਅੱਗੇ ਫਾਰਮ ਕਿਵੇਂ ਬਣਦਾ ਗਾ ਦੇਖਣ ਦੇ ਲਈ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।